ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵੀਰੇ ਟਾਈਮ ਲੱਗਾ ਵੀਡੀਓ ਬਣਾਉਣ ਦਾ, ਉਦਣ ਦੇ ਤਾਂ ਆਪ ਹੀ ਚਲਾਈ ਜਾਂਦੇ, ਅੱਜ ਵੱਡਾ ਬਾਈ ਚਲਾਉਣ ਲੱਗਾ ਮੈਂ ਚੱਲ ਵੀਡੀਓ ਬਣਾ ਲਈ। ਕਈ ਵੀਰਾਂ ਦੇ ਕਮੈਂਟ ਆਉਂਦੇ ਆ, ਉਹ ਕਹਿੰਦੇ ਵੀ ਤੁਸੀਂ ਆਪ ਚਲਾਉਂਦੇ ਜੀ ਵੀਡੀਓ ਦਾ ਪਤਾ ਨਹੀਂ ਲੱਗਦਾ। ਦੂਜਾ ਵਿਚਾਰਾ ਵੀ ਹੁਣ ਜਾ ਕੇ ਖੜਿਆ ਕਿਤੇ ਕਿਰਾਏ ਵਾਲਾ ਟਰੈਕਟਰ, 800 ਘੰਟਾ ਚੱਲ ਗਿਆ ਵੀਰੇ 2 ਮਹੀਨਿਆਂ ਦੇ ਵਿੱਚ। ਟਰੈਕਟਰ ਬਹੁਤ ਚਲਾਤਾ ਇਸ ਦੀ, ਕਬੂਲ ਸ਼ਾਹ ਖੁੱਭਣ ਦਿਆ ਵੀਰੇ 15 ਕਲਟੀਵੇਟਰ, ਬਹੁਤ ਹੀ ਵਧੀਆ ਕਲਟੀਵੇਟਰ ਨੇ ਵੀਰੇ। ਟਰੈਕਟਰ ਨੂੰ ਕੋਈ ਪਰਵਾਹ ਨਹੀਂ, ਅੱਗੇ ਵੀ ਵੀਡੀਓ ਪਾਈ ਆ, ਤੁਸੀਂ ਵੀਡੀਓ ਚੈੱਕ ਕਰ ਸਕਦੇ ਜੇ। ਅਤੇ ਜੇ ਮੀਡੀਅਮ 'ਚ ਚੌਥੇ ਮੀਡੀਅਮ ਦੇ ਵਿੱਚ ਵੀ ਲਾਇਆ ਸੀ, ਚੌਥੇ ਮੀਡੀਅਮ ਦੇ ਵਿੱਚ ਵੀ ਤੁਰ ਪਿਆ ਸੀ ਟਰੈਕਟਰ, ਦੂਜੇ ਹਾਈ ਦੇ ਵਿੱਚ ਵੀ, ਪਹਿਲੇ ਹਾਈ ਦੇ ਵਿੱਚ ਪਤਾ ਹੀ ਨਹੀਂ ਨਾ ਇਹਨੂੰ। ਨਵੇਂ ਦੀ ਵੀਰੇ ਐਵਰੇਜ ਨਹੀਂ ਆਪਾਂ ਚੈੱਕ ਕੀਤੀ, ਕਿਉਂਕਿ ਉਹ ਕਿਰਾਏ 'ਤੇ ਚੱਲੀ ਜਾਂਦਾ, ਬਸ ਕਿਰਾਏ ਦਾ ਰਹਿ ਗਿਆ ਕੰਮ 100 ਘੰਟੇ ਦਾ। ਉਸ ਤੋਂ ਬਾਅਦ ਜੇ ਟਾਈਮ ਲੱਗਿਆ ਤਾਂ ਐਤਕੀ ਇਹਦੇ ਮਗਰ ਵੀ ਆਪਾਂ ਕਲਟੀਵੇਟਰ ਪਾ ਕੇ, ਲਿਖਾਂ ਪਾ ਕੇ ਨਾ ਦੋਵਾਂ ਦੀ ਐਵਰੇਜ ਕੱਢਾਂਗੇ। ਵੱਡਾ ਬਾਈ ਨਾਲ ਮੋੜਨ ਦਾ ਪੈਣ ਆ ਚੱਕ ਕੇ, ਪੂਰੀ ਪੱਕੀ ਨਾਲ ਕੱਢੀ ਆ ਕਿਰਾਏ ਦੀ। ਫਿਰ ਵੀ ਵਧੀਆ ਲੱਗਦੀ 15 ਕਲਟੀਵੇਟਰ। ਕਈ ਵੀਰਾਂ ਦੇ ਕਮੈਂਟ ਵੀ ਆਉਂਦੇ ਆ ਵੀ ਤੁਸੀਂ 15 ਕਲਟੀਵੇਟਰ ਪਾਇਆ ਟਰੈਕਟਰ 'ਤੇ, ਮੋਡੀਫਿਕੇਸ਼ਨ ਜ਼ਰੂਰ ਕਰਾਈ ਹੋਣੀ ਆ ਵੀਰੇ। ਕੋਈ ਗੇਮ ਨਹੀਂ ਚੇਂਜ, ਮੈਨੂੰ ਤਾਂ ਪਤਾ ਵੀ ਨਹੀਂ ਅੱਜ ਤਾਈਂ ਵੀ ਗੇਮ ਚੇਂਜ ਕਿਵੇਂ ਕਰਦੇ ਆ, ਅਤੇ ਪੰਪ ਦੀ ਵੀ ਕੋਈ ਮੋਡੀਫਿਕੇਸ਼ਨ ਨਹੀਂ ਵੀਰੇ, ਬਸ ਐਡਵਾਂਸ ਅਤੇ ਇਕੱਲਾ ਡੀਜ਼ਲ ਹੀ ਵਧਿਆ। ਇਹ ਵੈਸੇ ਹੀ ਬਹੁਤ ਸੈੱਟ ਨਿਕਲਿਆ ਜੀ ਟਰੈਕਟਰ 2016 ਮਾਡਲ, ਆਹ ਵਾਲਾ 2021 ਮਾਡਲ, ਇਹਨੂੰ ਤਾਂ ਪਾ ਕੇ ਨਹੀਂ ਦੇਖਿਆ ਕਲਟੀਵੇਟਰਾਂ ਦੇ ਨਾਂ ਤਵੀਆਂ 'ਤੇ, ਇਹਦੇ ਨਾਲ ਤਾਂ ਪਹਿਲੀ ਵਾਹੀ ਨਹੀਂ, ਬਸ ਥੋੜ੍ਹੀ ਜਿਹੀ ਵਾਹੀ ਸੀ, ਅਤੇ ਹੁਣ ਤਾਂ ਬਸ ਆ ਪੁਰਾਣੇ ਨਾਲ ਹੀ ਵਾਹੀ ਦੀ। ਇਹ ਕਿਰਾਏ 'ਤੇ ਚੱਲੀ ਗਿਆ ਜੀ ਐਤਕੀ, 5 ਕਨਾਲਾਂ ਥਾਂ ਸੀ, ਕਿੱਲਾ ਕਿੱਲੇ ਤੋਂ ਜ਼ਿਆਦਾ ਲਾਮ ਹੀ ਆ, ਅਤੇ ਚੌਥਾ ਗੇੜਾ 12 ਫੁੱਟ ਲੈ ਕੇ ਜਾਂਦੇ ਆ ਜੀ, ਏਰੀਆ ਕਵਰ ਕਰਦੇ ਆ 12 ਫੁੱਟ, 12 ਫੁੱਟ ਦਾ ਆਪਣਾ ਗੇਟ ਆ, ਅਤੇ ਉਹਦੇ 'ਚੋਂ ਪੂਰੇ ਪੂਰੇ ਲੰਘਦੇ ਆ ਜੀ, ਐਂ ਜਮਾਂ ਜੇ ਫੋਲਡ ਕਰਨਗੇ ਫਿਰ ਚੱਕਰਾਂ ਦੇ ਟਰੈਕਟਰ ਆ ਜੀ। ਛੇ ਗੇੜੇ ਹੀ ਆਏ ਆ ਜੀ, 5ਵਾਂ ਗੇੜਾ ਸੀ, ਇਹ 6ਵੇਂ ਗੇੜੇ 'ਚ ਨਿਕਲ ਜੂਗੀ ਸਾਰੀ। 5 ਕਨਾਲਾਂ ਕਿੱਲੇ ਤੋਂ ਜ਼ਿਆਦਾ ਲਾਮ ਸੀ, ਅਤੇ 6 ਗੇੜਿਆਂ ਦੇ ਵਿੱਚ ਬਣ ਜੂਗੀ। ਇਹ ਇੱਥੇ ਬਣਾ ਇੱਧਰ ਆ ਗਈ, ਪੈਪਲਾਈਨ ਨਹੀਂ ਕਰਕੇ ਦੱਸਿਆ। ਤਿੰਨ ਲੀਟਰ ਟਰੈਕਟਰ ਦੇ ਵਿੱਚ ਡੀਜ਼ਲ ਸੀ, ਮਾਰਨ ਤੋਂ ਪਹਿਲਾਂ ਮਿਲਿਆ ਸੀ,
ਤੇ ਹੁਣ 5 ਕਨਾਲਾਂ ਵਾਹ ਕੇ ਤੇ ਆਪਾਂ ਚੈੱਕ ਕਰਦੇ ਆ ਵੀ ਕਿੰਨਾ ਰਹਿ ਜੂਗਾ। ਲਾਸਟ ਕਿਹੜਾ ਸਾਰੀ ਕਰ ਲਈ ਕਵਰ। 6 ਗੇੜਿਆਂ ਦੇ ਵਿੱਚ 5 ਕਨਾਲਾਂ ਥਾਂ ਬਾਕੀ ਜੀ, ਅਤੇ ਟਰੈਕਟਰ 'ਚ ਗੇਜ ਮਾਰਾਂਗੇ ਆਪਾਂ 3 ਲੀਟਰ ਸੀ ਪਹਿਲਾਂ ਡੀਜ਼ਲ, ਅਤੇ ਹੁਣ ਵੇਖਾਂਗੇ ਕਿੰਨਾ ਰਹਿ ਗਿਆ ਜੀ। ਪਹਿਲੇ ਹਾਈ ਦੇ ਵਿੱਚ ਜਿੱਥੇ ਸੜਦੀ ਜੀ ਉੱਥੋਂ ਹੀ ਪੂਰੀ ਗਰਾਈ ਲੈਣਾ ਪੈਂਦੀ ਆ। ਬਹੁਤ ਹੀ ਸੈਟਿੰਗ ਆ ਜੀ ਹਾਲਾਂ ਦੀ, ਬਹੁਤ ਹੀ ਜ਼ਿਆਦਾ ਸੈਟਿੰਗ। ਮੈਨੂੰ ਮਿਸਤਰੀ ਸਾਹਿਬ ਨੇ ਇਹ ਗੱਲ ਕਹੀ ਸੀ, ਉਹ ਕਹਿੰਦੇ ਸੀ ਵੀ ਦੂਜਾ ਤੁਸੀਂ ਹਲ ਲਾ ਕੇ ਅਤੇ ਦੋਵੇਂ ਹੱਥ ਛੱਡ ਦੇ, ਜੇ ਟਰੈਕਟਰ ਨਾ ਸਿੱਧਾ ਜਾਵੇ ਤਾਂ ਮੈਂ ਬੈਠਾ। ਵਾਕਈ ਉਹ ਗੱਲ ਸਹੀ ਹੈ ਜੀ, ਹਲ ਛੱਟ ਕੇ ਅਤੇ ਦੋਵੇਂ ਹੱਥ ਛੱਡ ਦੀਏ ਤਾਂ ਟਰੈਕਟਰ ਵਾਕਈ ਸਿੱਧਾ ਜਾਂਦਾ। ਹਾਂਜੀ ਵੀਰੇ ਦੇਖਦੇ ਹਾਂ, 3 ਲੀਟਰ ਸੀ ਡੀਜ਼ਲ ਪਹਿਲਾਂ ਟਰੈਕਟਰ ਦੇ ਵਿੱਚ। ਦੋ ਲੀਟਰ ਹੈਗਾ ਜੀ। ਲੀਟਰ ਹੀ ਪੀਤਾ ਉਹ, ਲੀਟਰ ਹੀ।